ਹੁਣ ਅਗਰ ਆਪਾਂ ਕਰੀਏ ਕਿ ਜੀ ਦੇ ਵਿੱਚ ਆਪਾਂ ਨੂੰ ਕੀ ਕੀ ਰਿਕੁਆਇਰਮੈਂਟ ਹੁੰਦੀ ਆ ਜੀ ਦੇ ਵਿੱਚ ਆਪਾਂ ਅੱਜ ਦਾ ਰੂਲ ਚੇਂਜ ਹੋਇਆ ਰੂਲ ਚੇਂਜ ਹੋਣ ਤੋਂ ਪਹਿਲਾਂ ਤੁਹਾਨੂੰ ਦੱਸਦੇ ਆ ਪਹਿਲਾਂ ਕੀ ਰਿਕੁਆਇਰਮੈਂਟ ਪਹਿਲਾਂ ਹੁੰਦਾ ਸੀ ਵੀ ਜਿੱਦਾਂ G2 ਜਾਂ ਉਹਨਾਂ ਨੇ ਜਿਹੜੀਆਂ ਚੀਜ਼ਾਂ ਕਰਵਾਉਣੀਆਂ ਪਹਿਲੀ ਗੱਲ ਤੇ ਐਮਰਜੈਂਸੀ ਪਾਰਕਿੰਗ ਉਹਦੇ ਬਾਅਦ 3-point ਟਰਨ ਪੈਰਲਰ ਪਾਰਕਿੰਗ ਬੈਕ ਪਾਰਕਿੰਗ ਜਾਂ ਫਰੰਟ ਪਾਰਕਿੰਗ ਇਹ ਤੇ ਮਸਟ ਆ ਪਰ ਜਦੋਂ ਦਾ ਕਿਉਂਕਿ ਕਾਫੀ ਜ਼ਿਆਦਾ ਸਟੂਡੈਂਟਸ ਆ ਰਹੇ ਨੇ ਹਨਾ ਇੰਡੀਆ ਤੋਂ ਆਪਾਂ ਦੇਖ ਰਹੇ ਹਾਂ ਹੋਰ ਵੀ ਕੰਟਰੀਆਂ ਤੋਂ ਕਾਫੀ ਜ਼ਿਆਦਾ ਸਟੂਡੈਂਟਸ ਆ ਰਹੇ ਤੇ ਇਹਨਾਂ ਕੋਲ ਕੋਵਿਡ ਕਰਕੇ ਜਿੱਦਾਂ ਇਹਨਾਂ ਦਾ ਸਿਸਟਮ ਬੰਦ ਰਿਹਾ ਹਨਾ ਕੋਈ ਟੈਸਟ ਨਹੀਂ ਹੋਏ ਤੇ ਇਹਨਾਂ ਦਾ ਬੈਕਲੋਗ ਹੁਣ ਇਕੱਠਾ ਹੋਇਆ ਵਾ ਤੇ ਇਹਨਾਂ ਨੇ ਹੁਣ ਓਨਟਾਰੀਓ ਗਵਰਨਮੈਂਟ ਨੇ ਇਹ ਕੱਢੀ ਸੀ ਵੀ ਰੂਲ ਇਹ ਕੱਢਿਆ ਸੀ ਵੀ ਜਿਹੜਾ ਜੀ ਦਾ ਟੈਸਟ ਆ ਨਾ ਉਹ ਕਰ ਦੋ ਛੋਟਾ ਉਹ ਹੁੰਦਾ ਸੀ 30 ਮਿੰਟਸ ਦੇ ਅਪਰੋਕਸ ਹੁੰਦਾ ਸੀ ਜਿਹੜਾ ਜੀ ਦਾ ਟੈਸਟ ਹੁੰਦਾ ਸੀ ਉਹਦੇ ਚ ਇਹ ਸਾਰੇ ਮੀਨਸ ਕਿ ਰੂਲ ਚੇਂਜ ਹੋਣ ਤੋਂ ਰੂਲ ਚੇਂਜ ਹੋਣ ਤੋਂ ਪਹਿਲਾਂ ਮੇਰਾ ਟੈਸਟ ਹੋਇਆ ਸੀ 12 ਜਨਵਰੀ ਨੂੰ ਮੇਰਾ ਹੋਇਆ ਸੀ ਮੈਨੂੰ ਲੱਗਦਾ ਮੈਂ 10 ਨੂੰ ਬੁੱਕ ਕਰਾਇਆ ਸੀ ਤੇ ਇਹ 10-11 ਦੇ ਆਸ ਪਾਸ ਹੀ ਉਹਨਾਂ ਨੇ ਰੂਲ ਕੱਢਿਆ ਸੀ ਵੀ ਜਦੋਂ ਜੀ ਵਾਲਾ ਜਿਹੜਾ ਬੰਦਾ ਨਾ ਸਿਰਫ ਉਹ ਤੁਸੀਂ ਹਾਈਵੇ ਉਹਦਾ ਚੈੱਕ ਕਰੋ ਹਾਈਵੇ 'ਚ ਲੇਨ ਚੇਂਜ ਕਰਵਾ ਕੇ ਦੇਖਦੇ ਵੀ ਬੰਦਾ ਕੰਫਰਟੇਬਲ ਹੈਗਾ ਲੇਨ ਚੇਂਜ ਕਰਨ ਲੱਗਿਆ ਕਿਤੇ ਘਬਰਾ ਨਹੀਂ ਜਾਂਦਾ ਕਿਤੇ ਕੋਈ ਐਕਸੀਡੈਂਟ ਨਹੀਂ ਕਰਦਾ ਤੇ ਤੁਸੀਂ ਬਸ ਹਾਈਵੇ ਚੈੱਕ ਕਰਨਾ ਵਾ ਸਿਟੀ 'ਚ ਇੱਕ ਰਾਊਂਡ ਦਿਖਾ ਕੇ ਦੇਖੋ ਉਹਨੂੰ ਥੋੜ੍ਹੇ ਬਹੁਤੇ ਰੂਲ ਪਤਾ ਤੇ ਇਹਨੂੰ ਮਤਲਬ ਹੈ ਨਾ ਜੇ ਤੁਸੀਂ ਜੇ ਇਗਜ਼ਾਮਿਨਰ ਤੁਹਾਡਾ ਸੈਟਿਸਫਾਈਡ ਆ ਉਹਨੂੰ ਡਰ ਨਹੀਂ ਲੱਗਿਆ ਤੁਹਾਡੇ ਨਾਲ ਉਹ ਕੰਫਰਟੇਬਲ ਰਿਹਾ ਸਾਡੀ ਡਰਾਈਵ 'ਚ ਉਹਨੇ ਤੁਹਾਨੂੰ ਫੋਰ ਸ਼ੋਰ ਤੁਹਾਨੂੰ ਪਾਸ ਕਰ ਦੇਣਾ ਨਾ ਉਹਨੇ ਮੇਰੇ ਕੋਲ ਬੈਕ ਲਵਾਈ ਬੈਕ ਪਾਰਕਿੰਗ ਉਹਨੇ ਸਿੱਧਾ ਗਿਆ ਪਾਰਕ ਕਰਦੇ ਫਰੰਟ ਪਾਰਕਿੰਗ ਉਹਨੇ ਮੇਰੇ ਕੋਈ 3-point ਟਰਨ ਨਹੀਂ ਕਰਾਇਆ ਕੋਈ ਉਹਨੇ ਮੇਰੇ ਕੋ ਉਹ ਤਾਂ ਫਿਰ ਰੂਲ ਚੇਂਜ ਹੋ ਗਿਆ ਨਾ ਸਾਰਾ ਕੁਝ ਕੱਟਾ ਹੀ ਗਿਆ ਜਦੋਂ ਉਹਨਾਂ ਨੇ ਕਿਹਾ ਤੇ ਸਿਰਫ ਉਹਨਾਂ ਨੇ ਹਾਈਵੇ ਕਰਾਉਣਾ ਉਹਨਾਂ ਨੇ ਤੇ ਇਹ ਵੀ ਕਹਿੰਦੇ ਸੀ ਮਾਰਚ ਤੱਕ ਉਹਨਾਂ ਨੇ ਕਰਨਾ ਜਦ ਤੱਕ ਬੈਕ ਲੋਗ ਉਹਨਾਂ ਦਾ ਕਲੀਅਰ ਨਹੀਂ ਹੁੰਦਾ ਉਹਨਾਂ ਨੇ ਫਿਰ ਦੁਬਾਰਾ ਪੁਰਾਣਾ ਗੱਲ ਕਰ ਲੈਣਾ ਤੇ ਹੁਣ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਜੀ ਨਹੀਂ ਦਿੱਤਾ ਹਜੇ ਤੱਕ ਮੈਂ ਕਹਿੰਦਾ ਵੀ ਤੁਸੀਂ ਜੀ ਫਟਾਫਟ ਦੇ ਦਿਓ ਇਹ ਤੋਂ ਪਹਿਲਾਂ ਕਿ ਦੁਬਾਰਾ ਰੂਲ ਉਹ ਪੁਰਾਣੇ ਵਾਲਾ ਆ ਜਾਏ ਕਿਉਂਕਿ ਆਪਾਂ 3-point ਟਰਨ ਤਾਂ ਚੱਲ ਬੰਦਾ ਸਾਰੇ ਕਰ ਲੈਂਦੇ ਪੈਰਲਰ ਪਾਰਕਿੰਗ ਦੇ ਵਿੱਚ ਕਈ ਵਾਰੀ ਬੰਦਾ ਪ੍ਰੋਬਲਮ ਆ ਜਾਂਦੀ ਆ ਹਨਾ ਤੇ ਕਿਉਂਕਿ ਪੈਰਲਰ ਪਾਰਕਿੰਗ ਦਾ ਇਹ ਹੁੰਦਾ ਨਾ ਆਪਾਂ ਜਿਹੜੀ ਚੀਜ਼ ਦੀ ਪ੍ਰੈਕਟਿਸ ਕੀਤੀ ਆ ਉਹ ਕੀ ਪਤਾ ਸੈਡਾਨ ਨਾਲ ਕੀਤੀ ਹੈ ਐਸਯੂਵੀ ਨਾਲ ਕੀਤੀ ਹੈ ਹਨਾ ਛੋਟੀ ਗੱਡੀ ਹੋਏ ਲੰਬੀ ਗੱਡੀ ਹੋਏ ਆਪਾਂ ਇੱਕ ਅੱਧੀ ਗੱਡੀ ਨਾਲ ਹੀ ਕਰਦੇ ਹਾਂ ਕਿਉਂਕਿ ਆਪਾਂ 4-5 ਲੈਸਨ ਲਏ ਹੁੰਦੇ ਆਪਾਂ 4-5 ਹਨਾ ਤੇ ਉਸੇ ਗੱਡੀ ਨਾਲ ਕਰਦੇ ਹਾਂ ਪੇਪਰ ਸਾਨੂੰ ਪਤਾ ਨਹੀਂ ਕਿਹੜੀ ਗੱਡੀ ਆ ਜਾਣੀ ਆ ਤੇ ਜਿਹੜਾ ਉਹਨਾਂ ਦਾ ਤਰੀਕਾ ਹੁੰਦਾ ਇੰਸਟਰਕਟਰ ਦਾ ਦੱਸਣ ਦਾ ਉਹ ਐਕਸਪੀਰੀਅੰਸ ਦੇ ਹਿਸਾਬ ਨਾਲ ਬੰਦੇ ਨੂੰ ਪਤਾ ਲੱਗਦਾ ਵੀ ਆਪਾਂ ਕਿੱਥੇ ਗੱਡੀ ਸੈੱਟ ਕਰਕੇ ਕਿੱਥੋਂ ਬੈਕ ਕਰਨੀ ਕਿੰਨਾ ਹੈਂਡਲ ਕੱਟਣਾ ਹਨਾ ਸਟੇਅਰਿੰਗ ਕਰਵਾ ਲਓ ਕੱਟਣਾ ਕਿੰਨਾ ਤਾਂ ਮਤਲਬ ਜੀ ਹੁਣ ਸੌਖਾ ਹੋਇਆ ਵਾ ਜੇ ਤੁਸੀਂ ਦੇ ਸਕਦੇ ਤੇ ਹੁਣ ਦੇ ਦਿਓ ਬਾਕੀ ਇਹ ਤੁਹਾਡਾ ਜੀ ਜਿਹੜਾ ਮੈਨੂੰ ਵੀ ਨਹੀਂ ਪਤਾ ਕਿ 12 ਮਹੀਨਿਆਂ ਬਾਅਦ ਕੀ ਪਤਾ ਫੇਰ ਰੋਲ ਉਹੀ ਨਾ ਆ ਜਾਏ ਕਿ ਤੁਹਾਨੂੰ ਸਾਰਾ ਕੁਝ ਕਰਨਾ ਪੈਣਾ ਹੈ ਹਨਾ ਕਰਨਾ ਕਿਉਂਕਿ ਮੈਂ ਸੁਣਿਆ ਸੀ ਮਾਰਚ ਤੱਕ ਵੀ ਉਹਨਾਂ ਨੇ ਕੀਤਾ ਵਾ ਪਰ ਮਾਰਚ ਅੱਧਾ ਤੇ ਲੰਘ ਹੀ ਗਿਆ ਤੇ ਹਜੇ ਵੀ ਉਹੀ ਚੱਲ ਰਹੀ ਸੇਮ ਚੀਜ਼ ਕਿਉਂਕਿ ਸਾਡੇ ਭਾਜੀ ਜਿਹੜੇ ਨਾਲ ਦੇ ਰੂਮ ਚ ਨੇ ਉਹ ਕਲੀਅਰ ਕਰਕੇ ਆਏ ਨੇ ਕੱਲ ਪਰਸੋਂ ਆਪਾਂ ਗੁਲਾਬ ਜਾਮੁਨ ਸਿੱਧਾ ਹੀ ਹੋਇਆ ਨਾ ਸਿੱਧਾ ਹੀ ਹੋਇਆ ਆਪਾਂ ਗੁਲਾਬ ਜਾਮੁਨ ਖਾਧੇ ਫਿਰ ਉਹਨਾਂ ਕੋਲ ਲੈ ਉਹ ਵੱਡਾ ਕਰਿਆ ਤੇ ਆ ਜੀ ਤੁਹਾਡਾ ਜੀ ਲਾਇਸੈਂਸ ਤੱਕ ਜਿਹੜਾ ਤੁਹਾਡਾ ਲਾਸਟ ਆਪਣਾ ਗੱਡੀ ਦਾ ਲਾਇਸੈਂਸ ਹੁੰਦਾ ਇਸ ਤੋਂ ਬਾਅਦ ਹੋਰ ਵੀ ਲਾਇਸੈਂਸ ਆਉਂਦੇ ਆ ਉਹ ਜੇ ਤੁਸੀਂ ਇੰਟਰਸਟਡ ਹੋ ਤੁਸੀਂ ਸਾਨੂੰ ਪੁੱਛ ਸਕਦੇ ਹੋ ਆਪਾਂ ਅੱਗੇ ਵੀਡੀਓ ਬਣਾ ਦਾਂਗੇ ਉਹਦੇ ਤੇ ਜਿੱਦਾਂ ਟਰੱਕ ਕਈ ਬੰਦੇ ਜਿੱਦਾਂ ਮੇਰੇ ਵਰਗੇ ਨੇ ਕਹਿੰਦੇ ਵੀ ਆਪਾਂ ਟਰੱਕ ਤੇ ਚੜਨਾ ਤੇਰੇ ਵਰਗੇ ਕਿਸ ਅੱਧ ਤੋਂ ਜ਼ਿਆਦਾ ਆਪਣੇ ਹਾਂ ਮਤਲਬ ਤੁਸੀਂ ਲਾਦਾ ਦੇ ਵਿੱਚ ਥੋੜੀ ਕਮਾਈ ਵਧੀਆ ਹੁੰਦੀ ਆ ਪਰ ਰਿਸਕ ਵੀ ਉਹਨਾਂ ਜ਼ਿਆਦਾ ਹੁੰਦਾ ਕਿਉਂਕਿ ਇੱਥੇ ਬਹੁਤ ਜ਼ਿਆਦਾ ਹੁਣ ਐਕਸੀਡੈਂਟ ਹੋ ਰਿਹਾ ਅੰਟਾਰੀਓ ਦੇ ਵਿੱਚ ਹਾਂਜੀ ਰੋਜ਼ ਹੀ ਕੋਈ 2-3 ਦਿਨ ਬਾਅਦ ਅੱਬਲ ਤਾਂ ਰੋਜ਼ ਹੀ ਕੋਈ ਨਾ ਕੋਈ ਖਬਰ ਆਈ ਹੁੰਦੀ ਆ ਕਿ ਇਹ ਆਪਣੇ ਪੰਜਾਬੀ ਮੁੰਡੇ ਦਾ ਐਕਸੀਡੈਂਟ ਹੋ ਗਿਆ ਬੜਾ ਦੁੱਖ ਲੱਗਦਾ ਹਨਾ ਆਪਣੀ ਗਲਤੀ ਨਾਲ ਪਰ ਨੁਕਸਾਨ ਤੇ ਦੋਵੇਂ ਪਾਸੇ ਦਾ ਹੁੰਦਾ ਨਾ ਤਾਂ ਥੋੜਾ ਆਪਾਂ ਤੇ ਇਹੀ ਸਲਾਹ ਦਿੰਦੇ ਆ ਜੀ ਥੋੜਾ ਆਰਾਮ ਨਾਲ ਆਪਣਾ ਆਰਾਮ ਨਾਲ ਗੱਡੀ ਚਲਾਇਓ ਵੀ ਲਾਇਸੈਂਸ ਤੇ ਮਿਲ ਹੀ ਜਾਣਾ ਗੱਡੀ ਤੁਹਾਨੂੰ ਮਿਲ ਹੀ ਜਾਣੀ ਪਰ ਜੇ ਇੱਕ ਵਾਰੀ ਕੋਈ ਚੀਜ਼ ਸਰੀਰ ਦੀ ਚਲੀ ਗਈ ਆ ਫਿਰ ਸਰੀਰ ਹੀ ਚਲਾ ਗਿਆ ਉਹ ਵਾਪਸ ਨਹੀਂ ਆਉਣਾ ਬਾਕੀ ਇੱਥੇ ਰੂਲਸ ਬੜੇ ਸਟ੍ਰਿਕਟ ਨੇ ਜੇ ਤੁਸੀਂ ਓਵਰ ਸਪੀਡਿੰਗ ਕੀਤੀ ਜਾਂ ਫਿਰ ਤੁਸੀਂ ਕੋਈ ਰੈਡ ਲਾਈਟ ਕ੍ਰੋਸ ਕਰ ਲਈ ਹਨਾ ਟਿਕਟ ਤੁਹਾਡੇ ਘਰੇ ਹੀ ਆਏ ਨੀ ਤੁਹਾਨੂੰ ਘਰੇ ਨੀ ਚਲਾਨ ਨੀ ਕੱਟਣਾ ਤੁਹਾਨੂੰ ਖੜਾ ਕੇ ਆਪਣੇ ਇੰਡੀਆ ਨੂੰ ਪੰਜਾਬ ਨੂੰ ਪੁਲਿਸ ਵਾਲੇ ਕਾਫੀ ਮਤਲਬ ਇੱਥੇ ਹਾਈ ਲੈਵਲ ਸਾਰਾ ਕੰਮ ਚੱਲਦਾ ਹਨਾ ਰੂਲਸ ਬੜੇ ਸਟ੍ਰਿਕਟਲੀ ਫੋਲੋ ਕੀਤੇ ਜਾਂਦੇ ਆ ਤੇ ਆਪਾਂ ਚਲੋ ਕਿਸੇ ਕੰਟਰੀ ਨੂੰ ਕੰਪੇਅਰ ਨਹੀਂ ਕਰਦੇ ਪਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਆਪਣੇ ਕੀ ਹੁੰਦਾ ਸੀ ਕਿੱਦਾਂ ਨਹੀਂ ਪਰ ਜਿਹੜਾ ਇਹ ਆ ਵੀ ਇੰਡੀਆ 'ਚ ਜੇ ਮਤਲਬ ਇੱਦਾਂ ਫੋਲੋ ਕਰਨ ਲੱਗ ਜਾਂਦੇ ਆਪਣਾ ਕਾਫੀ ਹੱਦ ਤੱਕ ਵਧੀਆ ਹੋ ਸਕਦਾ ਰੋਡ ਸਿਸਟਮ ਕਿਉਂਕਿ ਆਪਾਂ ਮੈਂ ਆਪਣੀ ਗੱਲ ਦੱਸਦਾ ਮੈਂ ਕਦੀ ਰੋਡ ਸਾਈਨ ਫੋਲੋ ਨਹੀਂ ਕੀਤੇ ਇੰਡੀਆ 'ਚ ਕਦੀ ਹਨਾ ਆਪਾਂ ਹੋਰ ਪਾਸੇ ਕੀ ਜਾਣਾ ਹੋਰ ਪਾਸੇ ਕੀ ਜਾਣਾ ਆਪਣੀ ਗੱਲ ਦੇ ਹਨਾ ਪਰ ਇੱਥੇ ਆ ਕੇ ਪਤਾ ਲੱਗਦਾ ਵੀ ਸਿਸਟਮ ਨਾਲ ਕਿੱਦਾਂ ਸਾਰਾ ਕੁਝ ਚੱਲਦਾ ਤੇ ਵਧੀਆ ਰਹਿੰਦਾ ਉਹ ਵੀ ਆਪਣੇ ਫਾਇਦੇ ਲਈ ਗੱਲ ਆ ਉਹ ਵੀ
ਤੇ ਆਪਾਂ ਨੂੰ ਉਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਇਹ ਸੀ ਜੀ ਆਪਣਾ ਲਾਇਸੈਂਸ ਤੇ ਵਲੌਗ ਤੇ ਅੱਗੇ ਜੇ ਤੁਸੀਂ ਟਰੱਕ ਦਾ ਲਾਇਸੈਂਸ ਬਾਰੇ ਟਰੱਕ ਬਾਰੇ ਕਿਉਂਕਿ ਬਾਈ ਹੁਣ ਲੈ ਲਿਆ ਟਰੱਕ ਦੀਆਂ ਲਾਇਸੈਂਸ ਲੈ ਰਿਹਾ ਬਾਈ ਹੁਣ ਤੇ ਉਹਦੇ ਪ੍ਰਾਈਸ ਵਗੈਰਾ ਉਹਦਾ ਕਿੰਨੇ ਦਿਨ ਦੇ ਲਾਇਸੈਂਸ ਹੁੰਦੇ ਆ ਕਿੰਨੇ ਕੀ ਹਿਸਾਬ ਕਿਤਾਬ ਹੁੰਦਾ ਆ ਹਨਾ ਅਗਰ ਤੁਹਾਨੂੰ ਕੁਝ ਵੀ ਪੁੱਛਣਾ ਆਇਆ ਤੁਸੀਂ ਆਈਡੀਆ ਸ਼ੋ ਹੁੰਦੀਆਂ ਹੋਣੀਆਂ ਤੁਸੀਂ ਇਹਨਾਂ ਦੇ ਮੈਸੇਜ ਕਰਕੇ ਪੁੱਛ ਸਕਦੇ ਹੋ ਅੱਬਲ ਤਾਂ ਮੇ ਬੀ ਨੈਕਸਟ ਵਲੌਗ ਸਾਡਾ ਟਰੈਕਿੰਗ ਰੱਬ ਕਿਰਪਾ ਕਰੇ ਤੇ ਜੀ ਕਲੀਅਰ ਹੋ ਜਾਏ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਟਰੱਕ ਦਾ ਲਾਇਸੈਂਸ ਵੀ ਫਿਰ ਇੱਦਾਂ ਕਰਕੇ ਤੇ ਤੁਹਾਨੂੰ ਟੂਰ ਵੀ ਜੇ ਰੱਬ ਕਿਰਪਾ ਕਰੇ ਮਿਲ ਗਿਆ ਕੰਮ ਟੂਰ ਵੀ ਦਵਾਵਾਂਗੇ ਟਰੱਕ ਦੇ ਦਵਾਵਾਂਗੇ ਬਾਈ ਲੈ ਕੇ ਜਾਊਗਾ ਫਿਰ ਹਾਂਜੀ ਤੇ ਇਹ ਸੀ ਬਾਕੀ ਜੀ ਅੱਗੇ ਤੁਸੀਂ ਜੇ ਕਿਸੇ ਵੀ ਚੀਜ਼ ਤੁਸੀਂ ਰਿਲੇਟਡ ਕੋਈ ਚੀਜ਼ ਪੁੱਛਣੀ ਹੈ ਕਿਉਂਕਿ ਆਪਾਂ ਨੂੰ ਵੀ 6-7 ਮਹੀਨੇ ਤੇ ਹੋ ਹੀ ਗਏ ਆ ਇਹਨੂੰ ਜਿੰਨਾ ਕੁ ਸਾਨੂੰ ਪਤਾ ਹੋਇਆ ਹਾਂਜੀ ਕਿਉਂਕਿ ਲੇਟੈਸਟ ਕੋਵਿਡ ਤੋਂ ਬਾਅਦ ਕਈ ਚੀਜ਼ਾਂ ਚੇਂਜ ਹੋਈਆਂ ਤੁਸੀਂ ਮਤਲਬ ਹਨਾ ਬੰਦੇ ਕਈ ਮੇਰੇ ਵਰਗੇ ਜਿੱਦਾਂ ਸਾਲ ਮੈਨੂੰ ਵੇਟ ਕਰਨੀ ਪਈ ਵੀਜ਼ੇ ਦੀ ਤੇ ਉਹ ਤੋਂ ਬਾਅਦ ਕਾਫ਼ੀ ਚੀਜ਼ਾਂ ਚੇਂਜ ਹੋ ਗਈਆਂ ਇੱਥੇ ਆ ਕੇ ਤੇ ਜੇ ਤੁਸੀਂ ਕੋਈ ਚੀਜ਼ ਦੀ ਤੁਹਾਨੂੰ ਕੋਈ ਕੁਐਰੀ ਹੋਏ ਤੇ ਤੁਸੀਂ ਪੁੱਛ ਸਕਦੇ ਹੋ ਸਾਡੇ ਆਈਡੀਆਂ ਤੇ ਜਾਂ ਕਮੈਂਟ ਸੈਕਸ਼ਨ 'ਚ ਜਾ ਕੇ ਤੇ ਬਾਕੀ ਆ ਝੰਡੇ ਨਵੇਂ ਲਾਇਆ ਦੱਸੋ ਕਿੱਦਾਂ ਲੱਗਿਆ ਤੁਹਾਨੂੰ ਰੂਮ 'ਚ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਅਗਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ ਸ਼ੇਅਰ ਕਰਿਆ ਜੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਜੇ ਥੈਂਕ ਯੂ ਸੋ ਮਚ ਰੱਬ ਰੱਖਾ ਜੀ ਓਕੇ